ਬਿਜਲੀ ਦੀ ਮੋਟਰ ਤੋਂ ਕਰੰਟ ਲੱਗਣ ਕਾਰਨ ਕਿਸਾਨ ਦੀ ਮੌਤ ਹੋ ਗਈ, ਜਿਸ ਕਾਰਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਕਿਸਾਨ ਆਪਣੇ ਪਿੱਛੇ ਆਪਣੀਆਂ ਦੋ ਬੇਟੀਆਂ ਤੇ ਇੱਕ ਬੇਟੇ ਨੂੰ ਇਕੱਲਿਆਂ ਛੱਡ ਗਿਆ। ਇਹ ਘਟਨਾ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਕੁੰਡੇ ਤੋਂ ਸਾਹਮਣੇ ਆਈ ਹੈ ਤੇ ਇਹ ਗਰੀਬ ਕਿਸਾਨ ਨਛੱਤਰ ਸਿੰਘ ਹਰ ਰੋਜ਼ ਦੀ ਤਰ੍ਹਾਂ ਆਪਣੇ ਖੇਤਾਂ ਦੇ ਵਿੱਚ ਗਿਆ ਸੀ ਤੇ ਖੇਤਾਂ 'ਚ ਲੱਗੀ ਬਿਜਲੀ ਦੀ ਮੋਟਰ ਤੋਂ ਕਿਸਾਨ ਨੂੰ ਕਰੰਟ ਲੱਗ ਗਿਆ, ਜਿਸ ਕਾਰਨ ਉਸਦੀ ਮੌਤ ਹੋ ਗਈ। ਕਾਫੀ ਘੰਟੇ ਬੀਤ ਜਾਣ ਦੇ ਬਾਅਦ ਵੀ ਜਦੋਂ ਕਿਸਾਨ ਆਪਣੇ ਘਰ ਵਾਪਸ ਨਹੀਂ ਪਰਤਿਆ ਤਾਂ ਪਰਿਵਾਰਕ ਮੈਂਬਰ ਖੇਤਾਂ ਦੇ ਵਿੱਚ ਪਹੁੰਚੇ ਤੇ ਵੇਖਿਆ ਕਿ ਕਿਸਾਨ ਨਛੱਤਰ ਸਿੰਘ ਕਰੰਟ ਲੱਗਣ ਕਾਰਨ ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀ ਅਤੇ ਜਦੋਂ ਉਸਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸਦੀ ਮੌਤ ਹੋ ਚੁੱਕੀ ਸੀ। ਪਰਿਵਾਰ 'ਚ ਕਿਸਾਨ ਨਛੱਤਰ ਸਿੰਘ ਇਕੱਲਾ ਕਮਾਉਣ ਵਾਲਾ ਹੀ ਸੀ, ਜਿਸ ਕਾਰਨ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ ਕਿ ਆਰਥਿਕ ਮਦਦ ਕੀਤੀ ਜਾਵੇ ਤਾਂ ਜੋ ਉਹਨਾਂ ਦੇ ਬੱਚਿਆਂ ਦਾ ਗੁਜ਼ਾਰਾ ਹੋ ਸਕੇ। ਫਿਲਹਾਲ ਤਾਂ ਹੀ ਕਹਿੰਦੇ ਨੇ ਕਿ ਖੇਤਾਂ 'ਚ ਕੰਮ ਕਰਨਾ ਆਸਾਨ ਨਹੀਂ, ਕਈ ਵਾਰ ਸੱਪ ਦੀਆਂ ਸਿਰੀਆਂ ਦੇ ਉੱਤੋਂ ਵੀ ਕਿਸਾਨਾਂ ਨੂੰ ਲੰਘਣਾ ਪੈ ਜਾਂਦਾ ਤੇ ਕਈ ਵਾਰ ਖੇਤਾਂ 'ਚ ਅਜਿਹੇ ਵੱਡੇ ਹਾਦਸੇ ਹੋ ਜਾਂਦੇ ਨੇ ਜਿਵੇਂ ਕਿਸਾਨ ਨਛੱਤਰ ਸਿੰਘ ਨਾਲ ਹੋਇਆ। ਮੇਰੇ ਪਾਪਾ ਸੀਗੇ ਨਛੱਤਰ, ਉਹਨਾਂ ਦਾ ਨਾਮ ਮੇਰਾ ਸਨ ਹੈ। ਪਾਪਾ ਸੀਗੇ ਮੇਰੇ, ਹਾਂ, ਕੀ ਕਰਨ ਗਏ ਸੀ? ਖੇਤੀ 'ਚ ਗਏ ਸੀ, ਕੰਮ ਕਰ ਰਹੇ ਸੀ, ਲਾਈਟ ਲੱਗ ਗਈ ਅਚਾਨਕ। ਹਾਂਜੀ, ਹਾਂਜੀ, ਹੁਣ ਕੀ ਮੰਗਦੇ ਤੁਸੀਂ? ਸਰ ਇਹ ਮੰਗਦੇ ਕਿ ਸਰਕਾਰ ਸਾਨੂੰ ਕੋਈ ਸਹੂਲਤ ਦੇਵੇ, ਸਾਡਾ ਆਸਰਾ ਹੋਈ ਸੀ ਗਿਆ ਚਲੋ। ਤੁਸੀਂ ਇੱਕ ਲੜਕੀ ਹੋਣ ਦੇ ਨਾਤੇ ਕਿੰਨੀਆਂ ਭੈਣਾਂ ਤੇ ਕਿੰਨੇ? ਦੋ ਸਿਸਟਰ ਹੈ, ਵੱਡੇ ਨੇ, ਮੈਂ ਛੋਟੀ ਹਾਂ। ਉਹਦਾ ਨਾਮ ਨਛੱਤਰ ਸੀ, ਉਹਦੀ 38 ਸਾਲ ਉਮਰ ਸੀ, ਉਹ ਮੇਰੇ ਤੋਂ ਵੱਡਾ ਸੀ ਤੇ ਵੀ ਅਸੀਂ ਅਲੱਗ ਅਲੱਗ ਰਹਿੰਦੇ ਵੀ ਘਰ ਦਾ ਉਹਨਾਂ ਦਾ ਮੋਢੀ ਉਹੀ ਸੀਗਾ ਜੋ ਦੁਨੀਆਂ ਤੋਂ ਚਲਾ ਗਿਆ। ਵੀ ਅਸੀਂ ਸਰਕਾਰ ਤੋਂ ਇਹੀ ਮੰਗ ਕਰਨੇ ਆ ਵੀ ਉਹਦੇ ਬੱਚਿਆਂ ਨੂੰ ਜ਼ਰੂਰ ਨੌਕਰੀ ਮਿਲੇ। ਕਿੰਨੇ ਬੱਚੇ ਸੀਗੇ? ਦੋ ਬੇਟੀਆਂ ਇੱਕ ਬੇਟਾ। ਦੋ ਬੇਟੀਆਂ ਇੱਕ ਬੇਟਾ, ਹਾਂਜੀ। ਪੜ੍ਹਦੇ ਸੀਗੇ? ਹਾਂਜੀ ਹਾਂਜੀ, ਪੜ੍ਹਦੇ ਸੀਗੇ। ਹਾਂਜੀ, ਅੱਛਾ ਅੱਛਾ, ਤੇ ਉਹਦੇ ਅਚਾਨਕ ਕਿਸਾਨ ਛੋਟਾ ਹੀ ਵੱਡਾ? ਛੋਟਾ ਕਿਸਾਨ ਸੀ ਨਾ, ਵੀ ਖੇਤਾਂ ਨੂੰ ਪਾਣੀ ਲਾਉਣ ਗਿਆ ਅੰਦਰ ਮੋਟਰ ਤੇ ਅਚਾਨਕ ਲੈੜ ਲੱਗ ਗਈ। ਕਰੀਬ ਪੌਣੇ ਕੁ 8 ਦਾ ਟਾਈਮ ਸੀ ਨਾ, ਸਾਨੂੰ ਪਤਾ ਲੱਗਾ ਵੀ 9:30 ਵਜੇ ਪਤਾ ਲੱਗਾ, ਅਸੀਂ ਬਾਗੀ ਹੌਸਪੀਟਲ ਲੈ ਕੇ ਗਏ। ਬਚਾਉਣ ਦੀ ਕੋਸ਼ਿਸ਼ ਕੀਤੀ? ਬਚਾਉਣ ਦੀ ਕੋਸ਼ਿਸ਼ ਆਪਦੀ ਪੂਰੀ ਬਾਹ ਲਾਈ, ਪਰ ਉਹਨਾਂ ਅੱਗੋਂ ਇਹ ਕਹਿ ਦਿਆ ਵੀ ਡੈਥ ਹੋ ਚੁੱਕੀ। ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਵੀ ਉਹਦੀਆਂ ਬੱਚੀਆਂ ਨੂੰ ਵੀ ਕੋਈ ਨੌਕਰੀ ਜਾਂ ਕੋਈ ਸਹੂਲਤ ਦਿੱਤੀ ਜਾਵੇ। ਮੈਂ ਤਾਂ ਛੋਟਾ ਬ੍ਰਦਰ ਹੈ, ਮੈਂ ਆਪ ਹੈਂਡੀਕੈਪ ਹਾਂ, ਵੀ ਇਹਨਾਂ ਨੂੰ ਸਰਕਾਰ ਕੋਈ ਮੁਆਵਜ਼ਾ, ਕੋਈ ਅੱਛਾ ਬੱਚਿਆਂ ਨੂੰ ਪਾਲਣ ਪੋਸ਼ਣ ਹੋਵੇ। ਮੇਰਾ ਬੇਟਾ ਸੀ। ਤੇ ਕਿੰਨੀ ਕੁ ਉਮਰ ਸੀ? ਉਹਦੀ ਉਮਰ ਹੈਗੀ 38 ਸਾਲ ਦੀ। ਤੇ ਕੀ ਨਾਂ ਕੀ ਸੀਗਾ? ਨਛੱਤਰ ਸਿੰਘ। ਨਛੱਤਰ ਸਿੰਘ, ਵਿਆਹ ਸੀਗਾ? ਹਾਂਜੀ, ਦੋ ਗੁੱਡੀਆਂ ਤੇ ਇੱਕ ਮੁੰਡਾ ਹੈ। ਤੇ ਕੀ ਕਰਦਾ? ਕੀ ਖੇਤੀਬਾੜੀ। ਹੋਇਆ ਕੀ? ਮੋਟਰ ਚਲਾਉਣ ਗਿਆ ਸੀ ਤੇ ਉੱਥੇ ਉਹਨੂੰ ਲਾਈਟ ਲੱਗ ਗਈ। ਮੋਟਰ ਚਲਾਉਣ ਗਿਆ? ਹਾਂਜੀ। ਖੇਤਾਂ 'ਚ ਖੇਤੀ ਕਰ ਰਿਹਾ ਸੀਗਾ? ਹਾਂਜੀ ਹਾਂਜੀ। ਕਿ ਬਿਜਲੀ ਅਚਾਨਕ ਕਿਵੇਂ ਆ ਗਈ? ਪਤਾ ਨਹੀਂ ਹੁਣ ਕੀ ਬਣਿਆ, ਜਦੋਂ ਅੰਦਰ ਮੋਟਰ ਚਲਾਉਣ ਗਿਆ ਤੇ ਉੱਥੇ ਅਚਾਨਕ ਹੀ ਬੱਤੀ ਲੱਗ ਗਈ ਤੇ ਉੱਥੇ ਹੀ ਡਿੱਗ ਪਿਆ ਸਾ। ਅਸੀਂ ਤਾਂ ਵੇਖਿਆ ਘੰਟੇ 2 ਘੰਟੇ ਬਾਅਦ ਕੀ ਲਟਕਿਆ ਪਿਆ ਸੀਗਾ। ਹਾਂਜੀ। ਅੱਛਾ, ਜਦੋਂ ਦੇਖਿਆ ਕੀ ਹੋਇਆ ਸੀ? ਮੋਟਰ ਲੈ ਕੇ ਗਏ ਕਿਤੇ? ਗਏ ਕਿ ਲੈ ਕੇ ਗਿਆ ਸੀ ਬਾਗੀ ਹੌਸਪੀਟਲ, ਪਰ ਉਹਨਾਂ ਕਿਹਾ ਮਰਿਆ ਖੋਜ ਕਰ ਦਿੱਤਾ, ਡੈਥ ਹੋ ਚੁੱਕੀ। ਹਾਂਜੀ। ਹੁਣ ਕੀ ਮੰਗਿਆ ਸਰਕਾਰ? ਹੁਣ ਅਸੀਂ ਇਹਨੇ ਵੀ ਸਾਨੂੰ ਕੋਈ ਸਰਕਾਰ ਮਦਦ ਹੁੰਦੀ ਤਾਂ ਕਰੇ ਸਾਡੀ। ਜ਼ਮੀਨ ਕਿੰਨੀ ਸੀ? ਜ਼ਮੀਨ ਹੈਗੀ ਸਾਡੇ ਕੋਲ 8 ਕਿੱਲੇ ਆਪਣੇ ਸੀ। ਹਾਂ, ਉਹ ਵੀ ਸਰਕਾਰੀ ਕੱਚੀ ਪੈਲੀ।
ਖੇਤਾਂ ਚ ਖੇਤੀ ਕਰ ਰਿਹਾ ਸੀ। ਮੰਗ ਸਰਕਾਰ ਕੋ ਮਦਦ ਕਰੇ, ਸਰਕਾਰ ਕੋਲੋਂ ਮੰਗਦੇ ਆ ਵੀ ਸਾਡੀ ਸਹੂਲਤ ਕਰੇ, ਦੋ ਬੱਚੀਆਂ ਨੇ ਇੱਕ ਲੜਕਾ, ਸਾਨੂੰ ਕੋਈ ਸਹੂਲਤ ਦੇਵੇ। ਉਹਨਾਂ ਦਾ ਪਾਲਣ ਪੋਸ਼ਣ ਉਹੀ ਕਰਦਾ ਸੀ ਸਾਰਾ ਦਿਨ। ਹਾਂਜੀ, ਮੇਰੀ ਤਾਂ ਕੋਈ ਗੋਡਿਆਂ ਤੇ ਨਹੀਂ ਟੁਰਿਆ ਜਾਂਦਾ, ਮੈਂ ਤਾਂ ਬੁੱਢਾ ਹੋ ਗਿਆ ਤੇ ਵੀ ਕੰਮ ਸਾਰਾ ਉਹੀ ਕਰਦਾ ਸੀ। ਕਿੰਨੇ ਬੱਚੇ ਨੇ? ਹੈਂ, ਕਿੰਨੇ ਬੱਚੇ ਨੇ ਤੇ? ਉਹਦੇ ਬੱਚੇ ਦੋ ਛੋਟੇ ਨੇ, ਦੋ ਲੜਕੀਆਂ ਤੇ ਇੱਕ ਲੜਕਾ ਹੈ। ਛੋਟੇ ਨੇ 12ਵੀਂ ਚ ਪੜ੍ਹਦੀ ਤੇ 10ਵੀਂ ਚ ਪੜ੍ਹਦੀ, ਉਹ 9ਵੀਂ ਚ ਮੁੰਡਾ ਪੜ੍ਹਦਾ। ਸਰਕਾਰੀ ਮਦਦ ਮਿਲਣੀ ਚਾਹੀਦੀ?